श्री गुरु ग्रंथ साहिब जी की हजूरी विच बैठी संगत सब नू वाहेगुरु जी का खालसा वाहेगुरु जी की फतेह। जदों ऑपरेशन ब्लू स्टार होया सी मेरी उम्र उदों 36 साल दी सी, अज 37 साल हो गए, 73 साल दी मेरी उम्र हो गई। जो कुछ होया सब कुछ देखिया हंडाया। जदों असी महापुरशां कोल जांदे सी, संत बाबा जरनैल सिंह जी भिंडरांवालिआं कोल, यूनिवर्सिटी दे कुछ प्रोफेसर इकट्ठे हो गए, मैं पंजाबी यूनिवर्सिटी पटियाला दा प्रोफेसर हाँ, रिटायर हो चुकिआ प्रोफेसर हाँ, साडा एक ग्रुप सी, हैगे तां असी 10-12 सां, लेकिन कुछ प्रोफेसर सन, कुछ इंपलाई सन, कुछ विद्यार्थी सन। असी महीने च एक बार भी जाना, दो बार भी जाना। अगलिया गल्लां दा मैं फिर दसांगा। जो पहली गल मैं दसनी चाहुंना, जिस तरह का रोब, जिस तरह की शान, जिस तरह का जलाओ संत बाबा जरनैल सिंह जी दे दीवान दा हुंदा सी, जिथे दीवान ला के बैठे हुंदे सन। असी उन्हां दे दीवान सुने ने लंगर वाली बिल्डिंग ते भी, गुरु नानक निवास विच भी, और जदों अकाल तख्त साहिब दी पिछले वाली बिल्डिंग च गए सी उत्थे भी असी उन्हां नाल गल्लां बातां करदे हुंदे सी। उही शान ते उही जलाओ, उही रोब। मैं अज सिर्फ दूजी बार आया इत्थे इस पवित्र जगह ते, जिथे इतने वड्डे वड्डे महापुरश शहीद दे चरण पए होण, तुरे फिरे होण, वह जगह अपने आप दे विच ही बहुत पवित्र बन जाती है। इस दे पहली बार मैं दर्शन उत्थे आउंदे जांदे रहे सी, अमृतसर संत जी भी पटियाले आउंदे जांदे सी, गुरमत कॉलेज दे विच, गुरद्वारा दुख निवारण साहिब दे विच, ते वैसे भी, लेकिन इत्थे नहीं सी। ये मेरी बदकिस्मती है कि मैं इत्थे नहीं सी आ सकिया। एक अज आया, दूजी बार, पहली बार जिहड़ा पिछले तो पिछला जून सी, पिछला जून तां करोना दी बीमारी ची लंघ गया सी, उस तो पिछला साल उदों मैं पहली बार दर्शन कीते सी, अज दूजी बार दर्शन कर रहा, और अज भी मैं उही जलाओ देख रहा हाँ। उही शान, उही रो जो संत जरनैल सिंह जी भिंडरांवाले दे दीवान दा हुंदा सी। बंदूकां दीआं नालियां सिद्धियां खड़ियां ने, किरपानधारी अमृतधारी सिंह उहनां दे आले दुआले खड़े ने, जिथे बंदूकां दीआं नालियां सिद्धियां होण, किरपानधारी अमृतधारी सिंह खड़े होण। तुसीं मैनूं इह दसो, सोवरेंटी हुंदी की है? होर सरकारां दी सोवरेंटी इस करके है ना कि उन्हां कोल बंदूकां ने, फौज है, यही है ना। बंदूकां तां संत जरनैल सिंह जी भिंडरांवाले दे जत्थे कोल भी सी, हर वक्त बंदूकां दीआं नालियां खड़ियां रहिंदियां सी, उन्हां दे दीवान विच भी बंदूकां दीआं नालियां खड़ियां रहिंदियां सी। उह पूरे सोवरन सन, स्वतंत्र। वैसे तो जदों असी गुरु ग्रंथ साहिब की हजूरी विच बैठे होंने असी सोवरन ही होंने, असी स्वतंत्र ही होंने, इनू असी समझते नहीं कि गुरु ग्रंथ साहिब जी तो वड्डा साडे लई कोई होर है। तुसी मैनू आप दसो, की गुरु ग्रंथ साहिब जी तो वड्डा साडे लई पवित्र ग्रंथ, बहुत पवित्र विचारधारा, फलसफा कोई होर है?
ਗੁਰੂ ਗੋਬਿੰਦ ਸਿੰਘ ਜੀ ਦਾ ਇਹ ਹੁਕਮ ਸੀ ਜਦੋਂ ਖਾਲਸੇ ਨੇ ਮੇਰੇ ਦਰਸ਼ਨ ਕਰਨੇ ਨੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਮੇਰਾ ਖਾਲਸਾ ਸਿਰ ਜੋੜ ਕੇ ਬੈਠੇ ਸ਼ਬਦ ਦੀ ਵਿਚਾਰ ਕਰੇ ਮੈਂ ਉੱਥੇ ਮੌਜੂਦ ਹੋਵਾਂਗਾ ਮੈਂ ਉੱਥੇ ਮੌਜੂਦ ਹੋਵਾਂਗਾ ਦਸਮ ਪਾਤਸ਼ਾਹ ਮੌਜੂਦ ਨੇ ਗੁਰੂ ਨਾਨਕ ਪਾਤਸ਼ਾਹ ਮੌਜੂਦ ਨੇ ਜਿੱਥੇ ਦਸੇ ਪਾਤਸ਼ਾਹੀਆਂ ਮੌਜੂਦ ਨੇ ਜੇ ਉੱਥੇ ਬੈਠ ਕੇ ਵੀ ਅਸੀਂ ਆਪਣੇ ਆਪ ਨੂੰ ਸੁਤੰਤਰ ਮਹਿਸੂਸ ਨਹੀਂ ਕਰਾਂਗੇ ਤਾਂ ਫਿਰ ਕਿੱਥੇ ਬੈਠ ਕੇ ਕਰੋਗੇ ਤੁਸੀਂ ਸੰਤ ਜੀ ਦੀ ਇਹੀ ਤਾਂ ਸਿੱਖਿਆ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਇਹੀ ਤਾਂ ਉਪਦੇਸ਼ ਸੀ ਜਦੋਂ ਉਹਨਾਂ ਨੇ ਖਾਲਸਾ ਸਾਜਿਆ ਖਾਲਸਾ ਸ਼ਬਦ ਦਾ ਮੀਨਿੰਗ ਸਮਝਦੇ ਹੋ ਖਾਲਸਾ ਜਿਹੜਾ ਸੁਤੰਤਰ ਹੈ ਜਿਹੜਾ ਕੇਵਲ ਅਤੇ ਕੇਵਲ ਆਪਣੇ ਗੁਰੂ ਦੇ ਅਧੀਨ ਹੈ ਕੇਵਲ ਅਤੇ ਕੇਵਲ ਆਪਣੇ ਗੁਰੂ ਦੇ ਅਧੀਨ ਗੁਰੂ ਗ੍ਰੰਥ ਸਾਹਿਬ ਦੇ ਅਧੀਨ ਔਰ ਹੋਰ ਕਿਸੇ ਦੇ ਅਧੀਨ ਨਹੀਂ ਹੈ ਉਹ ਹੈ ਖਾਲਸਾ ਥੋੜ੍ਹਾ ਜਿਹਾ ਮੈਂ ਥੋੜ੍ਹਾ ਜਿਹਾ ਹੋਰ ਡਿਟੇਲ 'ਚ ਦੱਸਦੇ ਹਾਂ ਖਾਲਸਾ ਬੁਨਿਆਦੀ ਰੂਪ ਦੇ ਵਿੱਚ ਅਰਬੀ ਫਾਰਸੀ ਦਾ ਸ਼ਬਦ ਹੈ ਨਾ ਸਾਡੀ ਸ਼੍ਰੋਮਣੀ ਕਮੇਟੀ ਨੇ ਇਹੀ ਜਿਹੀ ਸਿੱਖਿਆ ਦਿੱਤੀ ਹੈ ਨਾ ਸਾਡੀ ਕਿਸੇ ਹੋਰ ਧਾਰਮਿਕ ਸੰਸਥਾ ਨੇ ਸਾਨੂੰ ਇਹੀ ਜਿਹੀ ਸਿੱਖਿਆ ਦਿੱਤੀ ਹੈ ਕਿ ਉਹ ਸਾਨੂੰ ਸਾਡੇ ਆਪਣੇ ਫਲਸਫੇ ਬਾਰੇ ਹੀ ਸਮਝਾ ਦੇਵੇ ਭਾਈ ਤੁਸੀਂ ਖਾਲਸੇ ਹੋ ਖਾਲਸੇ ਦਾ ਮਤਲਬ ਪਤਾ ਤੁਹਾਨੂੰ ਕੀ ਹੁੰਦਾ ਹੈ ਇਹ ਤਾਂ ਸਿਰਫ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂਵਾਲਾ ਜਾਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਦਮਦਮੀ ਟਕਸਾਲ ਨੇ ਬਾਬਾ ਦੀਪ ਸਿੰਘ ਜੀ ਹੋਰਾਂ ਨੇ ਫਿਰ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਹੋਰਾਂ ਨੇ ਉਹ ਭਾਈ ਤੁਸੀਂ ਸੁਤੰਤਰ ਹੋ ਸਾਡਾ ਮਾਲਕ ਸਾਡਾ ਸੋਵਰਨ ਸਿਰਫ ਗੁਰੂ ਗ੍ਰੰਥ ਸਾਹਿਬ ਹੈ ਇਹ ਖਾਲਸਾ ਸ਼ਬਦ ਅਰਬੀ ਫਾਰਸੀ ਦੇ ਵਿੱਚ ਜ਼ਮੀਨ ਉੱਪਰ ਲਾਗੂ ਕੀਤਾ ਜਾਂਦਾ ਸੀ ਜ਼ਮੀਨ ਉੱਪਰ ਜਿਹੜੀ ਜ਼ਮੀਨ ਸਿੱਧੀ ਬਾਦਸ਼ਾਹ ਦੀ ਆਪਣੀ ਹੁੰਦੀ ਸੀ ਬਾਦਸ਼ਾਹ ਦੀ ਆਪਣੀ ਇੱਕ ਜ਼ਮੀਨ ਹੁੰਦੀ ਸੀ ਲੋਕਾਂ ਦੀ ਆਪੋ ਆਪਣੇ ਅਧਿਕਾਰ ਖੇਤਰਾਂ ਦੇ ਵਿੱਚ ਉਹ ਕੋਈ ਤੁਸੀਂ ਬਟਾਈ 'ਤੇ ਦਿਓ ਭਾਵੇਂ ਤੁਸੀਂ ਹਿੱਸੇ 'ਤੇ ਦਿਓ ਭਾਵੇਂ ਤੁਸੀਂ ਠੇਕੇ 'ਤੇ ਦਿਓ ਇੱਕ ਜ਼ਮੀਨ ਬਾਦਸ਼ਾਹ ਦੀ ਹੁੰਦੀ ਸੀ ਜਿਹਦੇ ਸਿੱਧੀ ਜਿਹੜੀ ਸਿੱਧੀ ਆਪਣੇ ਬਾਦਸ਼ਾਹ ਦੇ ਅਧੀਨ ਹੁੰਦੀ ਸੀ ਸਾਰਾ ਖਰਚਾ ਪੱਠਾ ਬਾਦਸ਼ਾਹ ਦਾ ਇਨਕਮ ਵੀ ਬਾਦਸ਼ਾਹ ਦੀ ਉਹਨੂੰ ਰੈਵਨਿਊ ਲੈਂਗੁਏਜ ਦੇ ਵਿੱਚ ਆ ਜਿਹੜਾ ਆਪਣਾ ਆਪਣਾ ਜਿਹੜਾ ਹੁੰਦਾ ਇਹ ਮਾਲ ਮਹਿਕਮਾ ਪਟਵਾਰੀਆਂ ਵਾਲਾ ਮਹਿਕਮਾ ਉਹਨੂੰ ਖਾਲਸਾ ਜ਼ਮੀਨ ਕਿਹਾ ਜਾਂਦਾ ਸੀ ਇਹ ਜ਼ਮੀਨ ਖਾਲਸਾ ਜ਼ਮੀਨ ਹੈ ਖਾਲਸਾ ਲੈਂਡ ਹੈ ਮਤਲਬ ਇਹ ਕਿਸੇ ਦੀ ਨਹੀਂ ਸਿਰਫ ਬਾਦਸ਼ਾਹ ਦੀ ਹੈ ਸਮਝ ਗਏ ਤੁਸੀਂ ਗੱਲ ਇਹ ਜ਼ਮੀਨ ਉੱਪਰ ਲਾਗੂ ਹੋਇਆ ਹੋਇਆ ਸ਼ਬਦ ਸੀ ਖਾਲਸਾ ਗੁਰੂ ਦਸਮ ਪਾਤਸ਼ਾਹ ਨੇ ਇਸੇ ਸ਼ਬਦ ਨੂੰ ਮਨੁੱਖੀ ਸਮੂਹ ਉੱਪਰ ਲਾਗੂ ਕਰ ਦਿੱਤਾ ਮਨੁੱਖੀ ਸਮੂਹ ਉੱਪਰ ਜਦੋਂ ਮਨੁੱਖੀ ਸਮੂਹ ਉੱਪਰ ਇਹ ਸ਼ਬਦ ਲਾਗੂ ਹੋ ਗਿਆ ਉਹਦਾ ਮਤਲਬ ਕੀ ਬਣਿਆ ਆਹ ਜਿਹੜਾ ਮਨੁੱਖੀ ਸਮੂਹ ਹੈ ਮਨੁੱਖੀ ਇਕੱਠ ਹੈ ਇਹ ਗੁਰੂ ਗੋਬਿੰਦ ਸਿੰਘ ਦਾ ਹੈ ਤੁਸੀਂ ਜਿਹੜੇ ਖਾਲਸੇ ਬਣੇ ਹੋ ਅੰਮ੍ਰਿਤ ਛੱਕ ਕੇ ਤੁਹਾਡੇ ਸੀਸ ਸਿਰਫ ਤੁਹਾਡੇ ਗੁਰੂ ਦੇ ਅੱਗੇ ਝੁਕਣਗੇ ਕਿਉਂਕਿ ਇਹ ਸੀਸ ਅੱਜ ਤੋਂ ਤੁਹਾਡੇ ਗੁਰੂ ਦੇ ਹੋ ਗਏ ਨੇ ਗੁਰੂ ਨੇ ਸੀਸ ਮੰਗੇ ਹੈ ਕੋਈ ਐਸੇ ਸਿੰਘ ਜੋ ਆਪਣਾ ਸੀਸ ਆਪਣੇ ਗੁਰੂ ਨੂੰ ਭੇਟ ਕਰ ਦੇਵੇ ਉਹ ਪੰਜ ਪਿਆਰੇ ਉੱਠੇ ਅਨੇਕਾਂ ਹਜ਼ਾਰਾਂ ਬੰਦੇ ਉੱਠ ਖੜੇ ਗੁਰੂ ਜੀ ਸਾਡਾ ਸੀਸ ਹਾਜ਼ਰ ਹੈ ਗੁਰੂ ਜੀ ਸਾਡਾ ਵੀ ਸੀਸ ਹਾਜ਼ਰ ਹੈ ਹਜ਼ਾਰਾਂ ਦੀ ਗਿਣਤੀ ਵਿੱਚ ਖੜਾ ਹੋ ਗਿਆ ਖਾਲਸਾ ਅੰਮ੍ਰਿਤਧਾਰੀ 1699 ਦੀ ਵਿਸਾਖੀ 'ਤੇ ਕੀ ਬਣ ਕੇ ਖੜਾ ਹੋਇਆ ਖਾਲਸਾ ਗੁਰੂ ਦਾ ਖਾਲਸਾ ਅਸੀਂ ਕੇਵਲ ਗੁਰੂ ਦੇ ਖਾਲਸੇ ਹਾਂ ਹੋਰ ਕਿਸੇ ਦੇ ਖਾਲਸੇ ਨਹੀਂ ਜਿੰਨੇ ਸਿੰਘ ਉੱਥੇ ਅੰਮ੍ਰਿਤਧਾਰੀ ਇਕੱਠੇ ਹੋਏ ਸਨ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਉਹ ਉੱਥੇ ਹੀ ਰਹਿ ਪਏ
ਅਸੀਂ ਤਾਂ ਇਹ ਧਰਤੀ ਦੇ ਮਾਲਕ ਹਾਂ, ਹਾਕਮ ਹਾਂ, ਅਸੀਂ ਗੁਰੂ ਗੋਬਿੰਦ ਸਿੰਘ ਦੇ ਖਾਲਸੇ ਹਾਂ, ਅਸੀਂ ਕਿਸੇ ਬਾਦਸ਼ਾਹ ਦੇ ਬੰਦੇ ਨਹੀਂ ਹਾਂ, ਕਿਸੇ ਹਾਕਮ ਦੇ ਬੰਦੇ ਨਹੀਂ ਹਾਂ, ਨਾ ਬਿਲਾਸਪੁਰ ਦੀ ਸਟੇਟ ਦੇ, ਨਾ ਬਾਦਸ਼ਾਹ ਔਰੰਗਜ਼ੇਬ ਦੇ। ਹਜ਼ਾਰਾਂ ਦੀ ਗਿਣਤੀ ਵਿੱਚ ਐਸੇ ਸਿੰਘ ਖੜ੍ਹੇ ਕਰ ਦਿੱਤੇ ਅੰਮ੍ਰਿਤਧਾਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਜਿਹੜੇ ਕੇਵਲ ਅਤੇ ਕੇਵਲ ਆਪਣੇ ਗੁਰੂ ਦੇ ਸਨ। ਸੋਚਿਆ ਕਦੇ ਤੁਸੀਂ ਵੀ ਖਾਲਸੇ ਹੋ? ਸਿਰਫ ਆਪਣੇ ਗੁਰੂ ਦੇ ਖਾਲਸੇ ਹੋ, ਤੁਹਾਡਾ ਸੀਸ ਸਿਰਫ ਆਪਣੇ ਗੁਰੂ ਦੇ ਅੱਗੇ ਝੁਕੇਗਾ, ਤੁਹਾਡਾ ਸੋਵਰਨ, ਤੁਹਾਡਾ ਮਾਲਕ, ਤੁਹਾਡਾ ਹਾਕਮ ਤੁਹਾਡਾ ਗੁਰੂ ਹੈ। ਸਾਡਾ ਹਾਕਮ, ਸਾਡਾ ਸੋਵਰਨ, ਇਸ ਤੋਂ ਵੱਡਾ ਕੋਈ ਨਹੀਂ ਹੈ ਸਾਡੇ ਲਈ, ਜੋ ਮਰਜ਼ੀ ਜਿਹਾ ਜਿਹਾ ਮਰਜ਼ੀ ਰਾਜ ਹੋਵੇ। ਦੱਸੋ ਤੁਸੀਂ ਕਿਵੇਂ ਅਧੀਨ ਹੋਵੋਗੇ? ਜੇ ਹਰ ਵਕਤ ਇਹ ਸੋਚ ਕੇ ਚੱਲੋਗੇ, ਤੁਰਨ ਫਿਰਨ ਲੱਗੇ, ਬਾਹਰ ਗੱਲਾਂ ਬਾਤਾਂ ਕਰਨ ਲੱਗੇ, ਜੇ ਅਸੀਂ ਤਾਂ ਗੁਰੂ ਦੇ ਖਾਲਸੇ ਹਾਂ, ਸਾਡੇ ਨਾਲ ਸਿੱਧੀ ਗੱਲ ਕਰੋ। ਸਿਰਫ ਅਸੀਂ, ਸਾਡਾ ਸੀਸ ਅਸੀਂ ਖੁਦ, ਸਾਡੀ ਨਿਗਾਹ ਸਾਡੇ ਗੁਰੂ ਦੇ ਅੱਗੇ ਝੁਕੇਗੀ, ਹੋਰ ਕਿਸੇ ਦੇ ਅੱਗੇ ਨਹੀਂ ਝੁਕੇਗੀ। ਕਿਹੜਾ ਔਰੰਗਜ਼ੇਬ, ਕਿਹੜਾ ਵਜ਼ੀਰ ਖਾਂ, ਕਿਹੜੇ ਅੱਜ ਦੇ ਹਾਕਮ, ਅਸੀਂ ਇਹ ਗੱਲ ਸੋਚਦੇ ਹੀ ਨਾ, ਸੋਚਦੇ ਹੀ ਨਹੀਂ, ਇਹਨਾਂ ਗੱਲਾਂ ਵੱਲ ਤਾਂ ਕਦੇ ਸੋਚਿਆ ਹੀ ਨਹੀਂ। ਅਸੀਂ ਸੋਚਦੇ ਹਾਂ ਜਿਹਨੂੰ ਵੋਟ ਪਾਉਂਦੇ ਹਾਂ ਸਾਡਾ MLA ਬਣ ਜੂਗਾ, ਵਜ਼ੀਰ ਬਣ ਜੂਗਾ, ਸਾਡੇ ਕੰਮ ਕਰਵਾ ਦੂਗਾ, ਸਾਡੀ ਯਾਰ ਸਿਫਾਰਸ਼ਾਂ ਲਵਾ ਦੇਗਾ, ਉਹਨਾਂ ਦੇ ਪਿੱਛੇ ਭੱਜੇ ਫਿਰਦੇ ਹਾਂ। ਮੈਂ ਕਹਿੰਦਾ ਤੁਸੀਂ ਸਾਰਿਆਂ ਦਾ ਖਹਿੜਾ ਛੱਡ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸਿਰ ਜੋੜ ਕੇ ਬੈਠੋ, ਆਪਣੇ ਫੈਸਲੇ ਆਪ ਕਰੋ, ਆਪਣੀ ਹੋਣੀ ਨੂੰ ਆਪ ਘੜੋ। ਕਿਹੜਾ ਮਾਂ ਦਾ ਪੁੱਤ ਤੁਹਾਨੂੰ ਆਪਣੇ ਅਧੀਨ ਕਰ ਲਏਗਾ? ਕਿਉਂਕਿ ਆਹ ਗੱਲਾਂ ਅਸੀਂ ਸੋਚਦੇ ਹੀ ਨਹੀਂ ਹਾਂ, ਨਾ ਇਹਨਾਂ ਗੱਲਾਂ ਦੀ ਸਾਨੂੰ ਕੋਈ ਸਿੱਖਿਆ ਦਿੰਦਾ। ਸਾਨੂੰ ਹਰ ਵਾਰ ਸਿੱਖਿਆ ਇਹੀ ਹੁੰਦੀ ਆ, ਫਲਾਣੇ ਨੂੰ ਵੋਟ ਪਾਇਓ, ਫਲਾਣੇ ਨੂੰ ਵੋਟ ਪਾਇਓ। ਕਦੇ ਕੋਈ ਇਹ ਨਹੀਂ ਕਹਿੰਦਾ, ਸਿਰਫ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਸ਼ਵਾਸ ਰੱਖੋ। ਆਹ ਹੁਣ ਤੁਹਾਨੂੰ ਹੁਣੇ ਲੱਗ ਜਾਣਗੇ ਆਉਣ, ਹਰ 5 ਸਾਲਾਂ ਬਾਅਦ ਕਦੇ ਕਦੇ ਛੇਤੀ ਵੀ ਆ ਜਾਂਦੇ ਨੇ ਉਹ, ਮੈਨੂੰ ਵੋਟ ਪਾਇਓ, ਫਲਾਣੇ ਨੂੰ ਵੋਟ ਪਾਇਓ, ਫਲਾਣੇ ਨੂੰ ਵੋਟ ਨਹੀਂ। ਭਾਈ ਕੈਸੀ ਵਾਹੀਆਤ ਗੱਲਾਂ ਨੇ! ਉਹ ਇੰਨਾ ਵਧੀਆ ਫਲਸਫਾ ਅਤੇ ਵਿਚਾਰਧਾਰਾ ਗੁਰੂ ਸਾਹਿਬਾਨ ਨੇ ਸਾਨੂੰ ਦਿੱਤੀ ਹੈ, ਜਿਹੜੀ ਹਰ ਸਮੇਂ ਸਾਨੂੰ ਇਹ ਉਪਦੇਸ਼ ਕਰਦੀ ਆ ਰਹੀ ਹੈ ਕਿ ਸਿੱਖੋ, ਤੁਸੀਂ ਸੁਤੰਤਰ ਹੋ, ਗੁਰੂ ਤੁਹਾਡਾ ਰੱਖਕ ਹੈ, ਗੁਰੂ ਤੁਹਾਡਾ ਮਾਰਗ ਦਰਸ਼ਨ ਕਰਨ ਵਾਲਾ ਹੈ। ਸ੍ਰੀ ਅਕਾਲ ਤਖਤ ਸਾਹਿਬ, ਇਹ ਜਿਹੜੀ ਸੋਵਰੇਨਟੀ ਹੈ, ਜੇ ਇੱਕ ਸੰਸਥਾ ਦੇ ਤੌਰ 'ਤੇ ਦੇਖਣੀ ਹੋਵੇ ਤਾਂ ਸ੍ਰੀ ਅਕਾਲ ਤਖਤ ਸਾਹਿਬ। ਸਾਡੀ ਸੋਵਰੇਨਟੀ ਦਾ ਪ੍ਰਤੀਕ ਇੱਕ, ਜੇ ਆਪਾਂ ਨੇ ਇਮਾਰਤ ਹੀ ਦੇਖਣੀ ਹੈ, ਜੇ ਬਿਲਡਿੰਗ ਹੀ ਦੇਖਣੀ ਹੈ, ਸਾਡੀ ਸੋਵਰੇਨਟੀ ਦਾ ਪ੍ਰਤੀਕ ਸ੍ਰੀ ਅਕਾਲ ਤਖਤ ਸਾਹਿਬ। 18ਵੀਂ ਸਦੀ ਦੇ ਵਿੱਚ ਖਾਲਸੇ ਨੇ ਗੁਰੂ ਗ੍ਰੰਥ ਸਾਹਿਬ ਦੀ ਟੇਕ ਤੱਕ ਕੇ ਸ੍ਰੀ ਅਕਾਲ ਤਖਤ ਸਾਹਿਬ 'ਤੇ ਇਕੱਠੇ ਹੋਣਾ ਸ਼ੁਰੂ ਕੀਤਾ ਸੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ, ਜੀ ਦਾ ਹੁਕਮ ਸੀ। ਸਿੰਘਾਂ ਨੇ ਪੁੱਛਿਆ, ਤੁਹਾਡੇ ਤੋਂ ਪਿੱਛੋਂ ਅਸੀਂ ਕਿਸ ਤਰ੍ਹਾਂ ਗੁਰੂ ਦੇ ਦਰਸ਼ਨ ਕਰਾਂਗੇ? ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਸ਼ਬਦ ਦੀ ਵਿਚਾਰ ਕਰਕੇ, ਖਾਲਸੇ ਦੇ ਦੀਦਾਰ ਕਰਕੇ ਮੇਰੇ ਦਰਸ਼ਨ ਤੁਹਾਨੂੰ ਹੋ ਜਾਣਗੇ। ਮੈਂ ਵਿੱਚ ਹਾਂ, ਮੌਜੂਦ ਹਾਂ, ਗੁਰੂ ਹੁਣ ਵੀ ਮੌਜੂਦ ਹੈ। ਜੇ ਅਸੀਂ ਮਹਿਸੂਸ ਕਰਾਂਗੇ, ਸਾਡੇ ਅੰਗ ਸੰਗ ਹੈ। ਜਦੋਂ ਖਾਲਸਾ ਲੜਾਈ ਦੇ ਮੈਦਾਨ ਵਿੱਚ ਲੜਦਾ ਸੀ, ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਕੇ ਤੁਰਦਾ ਸੀ ਕਿ ਹੇ ਗੁਰੂ, ਮੈਂ ਤੇਰੇ ਅੱਗੇ ਅਰਦਾਸ ਕਰਕੇ ਚੱਲਿਆ, ਜਾਂ ਤਾਂ ਮੇਰੀ ਜਿੱਤ ਹੋਵੇਗੀ ਜਾਂ ਮੇਰੀ ਸ਼ਹਾਦਤ ਹੋਵੇਗੀ। ਔਰ ਉਹ ਸਿੱਖ ਨੂੰ ਆਪਣੀ ਅਰਦਾਸ ਯਾਦ ਰਹਿੰਦੀ ਸੀ ਕਿ ਮੈਂ ਗੁਰੂ ਦੇ ਅੱਗੇ ਅਰਦਾਸ ਕਰਕੇ ਤੁਰਿਆ ਹਾਂ, ਔਰ ਗੁਰੂ ਮੇਰੇ ਅੰਗ ਸੰਗ ਹੈ। ਕਿਉਂਕਿ ਗੁਰੂ ਮੇਰੇ ਅੰਗ ਸੰਗ ਹੈ, ਉਸਨੂੰ ਹਰ ਸਮੇਂ ਯਾਦ ਰਹਿੰਦਾ ਸੀ, ਇਸ ਕਰਕੇ ਲੜਾਈ ਦੇ ਵਿੱਚੋਂ ਜ਼ਿਆਦਾ ਜਿੱਤ ਕੇ ਨਿਕਲਦਾ ਸੀ ਜਾਂ ਫਿਰ ਸ਼ਹੀਦ ਹੋ ਜਾਂਦਾ ਸੀ। ਆਪਰੇਸ਼ਨ ਬਲਿਊ ਸਟਾਰ ਦੇ ਵਿੱਚ ਸਿੰਘ ਹੱਸ ਹੱਸ ਕੇ ਕਿਉਂ ਸ਼ਹੀਦ ਹੋਏ? ਕਿਹੜਾ ਅੱਜ ਕੱਲ੍ਹ ਤੁਸੀਂ ਕਿਹਨੂੰ ਸ਼ਹੀਦੀ ਪਾਉਂਦੇ ਦੇਖਿਆ ਹੈ? ਲੇਕਿਨ ਉਹਨਾਂ ਨੇ ਇੰਨੀ ਤੱਤੀ ਗਰਮੀ ਦੇ ਵਿੱਚ ਵੀ, ਤੇਜ਼ ਗਰਮੀ ਦੇ ਵਿੱਚ ਵੀ ਠਾਹ ਠਾਹ ਗੋਲੀਆਂ ਖਾਧੀਆਂ, ਸਾਹਮਣੇ ਹੋ ਕੇ ਗੋਲੀਆਂ ਖਾਧੀਆਂ ਨੇ।
ਪ੍ਰਤੱਖ ਰੂਪ ਵਿੱਚ ਅਸੀਂ ਦੇਖਿਆ ਇਹ। ਪਹਿਲਾਂ ਤਾਂ ਇਤਿਹਾਸ ਹੀ ਪੜ੍ਹਦੇ ਹੁੰਦੇ ਸੀ, ਇਤਿਹਾਸ ਦੇ ਵਿੱਚ ਵੀ ਪੜ੍ਹਦੇ ਹੁੰਦੇ ਸੀ ਵੀ ਐਂ ਸਿੰਘ ਸ਼ਹੀਦ ਹੋ ਗਏ, ਇਉਂ ਸਿੰਘ ਸ਼ਹੀਦ ਹੋ ਗਏ, ਪਰ ਆਪਰੇਸ਼ਨ ਬਲਿਊ ਸਟਾਰ ਨੇ ਸਾਨੂੰ ਪ੍ਰਤੱਖ ਰੂਪ ਵਿੱਚ ਦੱਸਤਾ ਕਿ ਸ਼ਹੀਦਿਆਂ ਕਿਵੇਂ ਪਾਈਦੀਆਂ ਨੇ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ ਵਿਅਕਤੀ ਸਨ, ਉਹ ਨੇਤਾ ਸਨ ਜਿਨ੍ਹਾਂ ਨੇ 20ਵੀਂ ਸਦੀ ਦੇ ਵਿੱਚ ਸਾਨੂੰ ਲੋਕਾਂ ਨੂੰ, ਹਕੂਮਤ ਨੂੰ, ਵਿਸ਼ਵ ਨੂੰ ਪ੍ਰਤੱਖ ਰੂਪ ਵਿੱਚ ਦਰਸਾ ਦਿੱਤਾ ਸੀ ਕਿ ਸ਼ਹੀਦੀਆਂ ਕਿਵੇਂ ਪਾਈ। ਉਹ ਸ਼ਹੀਦੀਆਂ ਦਿਖਾਉਣ ਵਾਸਤੇ ਹੀ ਗਏ ਸੀ, ਉੱਥੇ ਕੋਈ ਉਹ ਜੰਗ ਜਿੱਤ ਕੇ ਜਾਂ ਮਤਲਬ ਮੁਲਕ ਮੰਨ ਲੈਣਾ ਨਹੀਂ। ਲੋਕਾਂ ਨੂੰ ਪਤਾ ਹੀ ਨਹੀਂ ਸੀ ਸ਼ਹੀਦੀਆਂ ਕੌਣ ਪਾਉਂਦਾ, ਕਿਵੇਂ ਪਾਈਦੀਆਂ ਨੇ। ਲੋਕ ਤਾਂ ਮਖੌਲ ਕਰਦੇ ਹੁੰਦੇ ਸੀ ਹਿਸਟਰੀ ਪੜ੍ਹ ਕੇ ਕਿ ਪਤਾ ਨਹੀਂ ਇਹ ਸੱਚੀਆਂ ਨੇ ਗੱਲਾਂ, ਪਤਾ ਨਹੀਂ ਝੂਠੀਆਂ ਨੇ ਗੱਲਾਂ, ਸ਼ਹੀਦ ਹੋਏ ਨੇ ਜਾਂ ਨਹੀਂ ਹੋਏ ਕੋਈ ਪਤਾ ਨਹੀਂ, ਲੇਕਿਨ ਇਹ ਪ੍ਰਤੱਖ ਰੂਪ ਦੇ ਵਿੱਚ ਇਹ ਇਸ ਗੱਲ ਦੀ ਲੋੜ ਸੀ। ਸਿੱਖ ਦੇ ਮਨ ਵਿੱਚੋਂ ਇਹ ਵਿਸ਼ਵਾਸ ਟੁੱਟਦਾ ਜਾ ਰਿਹਾ ਸੀ ਕਿ ਸ਼ਹੀਦੀਆਂ ਪਾਈਦੀਆਂ ਕਿਵੇਂ ਨੇ। ਜਿਹੜੇ ਬਜ਼ੁਰਗ ਬੈਠੇ ਨੇ ਉਹਨਾਂ ਨੂੰ ਪਤਾ ਹੋਏਗਾ ਕਿ ਕਿਵੇਂ ਮਰਨ ਵਰਤ ਰੱਖ ਰੱਖ ਕੇ, ਪਤਾ ਨਾ ਮਰਨ ਵਰਤ ਕਿੰਨੇ ਰੱਖੇ ਜਾਂਦੇ ਸੀ। ਜਿਹਦੀ 75 ਸਾਲ ਤੋਂ ਉੱਪਰ ਦੀ ਉਮਰ ਹੈ ਉਹਨੂੰ ਸਾਰਿਆਂ ਨੂੰ ਪਤਾ, ਮੋਰਚੇ ਲਾਉਣ ਲਈ ਮਰਨ ਵਰਤ ਰੱਖੇ ਜਾਂਦੇ ਸੀ, ਉਹ ਤੋੜ ਦਿੱਤੇ ਜਾਂਦੇ ਸੀ, ਅਰਦਾਸਾਂ ਵੀ ਕੀਤੀਆਂ ਜਾਂਦੀਆਂ ਸੀ। ਸ਼ਹਾਦਤਾਂ ਨੂੰ ਦਰਸਾਉਣ ਲਈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਮਹੱਤਤਾ ਨੂੰ ਦਰਸਾਉਣ ਲਈ ਆਹ ਗੱਲਾਂ ਕਰਨੀਆਂ ਜ਼ਰੂਰੀਆਂ ਨੇ, ਜ਼ਰੂਰੀ। ਉਹ ਕਹਿੰਦੇ ਹੁੰਦੇ ਸੀ ਮੈਂ ਤੁਹਾਨੂੰ ਮਰ ਕੇ ਦਿਖਾ ਦੇਣਾ, ਮੈਂ ਅਰਦਾਸ ਕਰਕੇ ਉਹਨੂੰ ਪੂਰਾ ਕਰਕੇ ਦਿਖਾ ਦੇਣਾ, ਸਭ ਕੁਝ ਪੂਰਾ ਕਰਕੇ ਦਿਖਾ ਦੇ। ਕੀ ਦੇਣ ਦਿਆਂਗੇ ਅਸੀਂ ਉਹਨਾਂ ਦੀ। ਉਹਨਾਂ ਨੇ ਜੋ ਮੋਰਚੇ ਲਾਏ, ਜੋ ਕੁਛ ਵੀ ਕੀਤਾ ਸਾਨੂੰ ਦਰਸਾਉਣ ਲਈ, ਸਿੰਘੋ ਮਰੀਂਦਾ ਕਿਵੇਂ ਹੁੰਦਾ, ਆਪਣੇ ਅਕੀਦੇ ਦੀ ਰਾਖੀ ਲਈ, ਆਪਣੀ ਸੋਵਰੈਂਟੀ ਲਈ, ਆਪਣੀ ਅਣਖ ਲਈ ਕਿਵੇਂ ਮਰੀਂਦਾ ਹੁੰਦਾ, ਮੈਂ ਸਿਰਫ ਤੁਹਾਨੂੰ ਇਹ ਦਿਖਾਉਣ ਆਇਆ। ਔਰ ਦਿਨ ਦਿਹਾੜੇ ਸਰੇਆਮ ਪ੍ਰਤੱਖ ਰੂਪ ਦੇ ਵਿੱਚ ਬੰਦੂਕਾਂ ਦੇ ਸਾਹਮਣੇ ਆ ਕੇ ਉਹਨਾਂ ਨੇ ਜਾਨਾਂ ਵਾਰ ਦਿੱਤੀਆਂ। ਕਿਵੇਂ ਜਾਨਾਂ ਵਾਰ, ਜੇ ਤੁਸੀਂ ਡਿਟੇਲ 'ਚ ਪੜ੍ਹੋਗੇ ਹੈਰਾਨ ਹੋ ਜਾਂਦਾ। ਸ਼ਹੀਦਾਂ ਦੇ ਕਈ ਪਰਿਵਾਰ ਸਨ, ਨਵਜਨਮੇ ਬੱਚੇ ਵੀ ਸਨ, ਉੱਥੇ ਹੀ ਉਹ ਵੀ ਸ਼ਹੀਦ ਹੋ ਗਏ, ਉਹਨਾਂ ਦਾ ਪਿਓ ਵੀ ਉੱਥੇ ਸ਼ਹੀਦ ਹੋ ਗਿਆ, ਦੇਖ ਰਹੇ ਨੇ, ਪਤਨੀ ਵੀ ਦੇਖ ਰਹੀ ਆ, ਮੇਰਾ ਹਸਬੈਂਡ, ਮੇਰਾ ਪਤੀ ਸ਼ਹੀਦ ਹੋ ਰਿਹਾ, ਪਤੀ ਨੂੰ ਵੀ ਪਤਾ ਅੰਦਰ ਮੇਰਾ ਪੁੱਤਰ, ਛੋਟਾ ਨੰਨਾ ਪੁੱਤਰ ਹੈ, ਮੇਰੀ ਪਤਨੀ ਹੈ, ਮੇਰੀ ਭੈਣ ਹੈ। ਕਾਹਦੇ ਵਾਸਤੇ, ਕਿਉਂ ਸ਼ਹੀਦੀਆਂ ਪਾਈਆਂ। ਅੱਜ 37ਵਾਂ ਇਹ ਸਾਲ ਹੈ ਕਿ ਅਸੀਂ ਸਿਰਫ ਸ਼ਹੀਦੀਆਂ ਪਾਉਣ ਲਈ ਹੀ ਜਨਮ ਲਿਆ ਕਿ ਮਰਨ ਲਈ ਹੀ ਜਨਮ ਲਿਆ, ਵੀ ਡਾਂਗਾ ਖਾਈ ਜਾਓ, ਕੁੱਟ ਖਾਈ ਜਾਓ, ਪੁਲਿਸ ਹੋਰ ਕੁਛ ਨਹੀਂ ਪ੍ਰਾਪਤ ਕਰਨਾ। ਅਸੀਂ ਬਹਿ ਕੇ ਗੱਲਾਂ ਕਰਦੇ ਹੁੰਦੇ ਸੀ ਸੰਤਾਂ ਨਾਲ, ਮੇਰਾ ਗੱਲਾਂ ਬਹੁਤ ਨੇ। ਇੱਕ ਵਾਰ ਮੇਰਾ ਡੋਲਾ ਫੜ ਲਿਆ ਸੰਤ ਜੀ ਨੇ, ਮੈਂ ਬੈਠੇ ਸੀ, ਸਾਰੀ ਗੱਲਾਂ ਬਾਤਾਂ ਕਰ ਰਹੇ ਸੀ, ਬੈਠੇ ਬੈਠੇ ਡੋਲਾ ਫੜਨ ਲੱਗ ਗਏ, ਫੜੀ ਹਿਲਾਈ ਗਏ, ਮੈਂ ਗੱਲ ਸਮਝ ਗਿਆ ਉਹਨਾਂ ਦੀ। ਅਸੀਂ ਯੂਨੀਵਰਸਿਟੀ ਦੇ ਪ੍ਰੋਫੈਸਰ ਕੋਲੋਂ ਜੇ ਤੁਸੀਂ ਕੰਮ ਲੈਣਾ, ਲਿਖਤਾਂ ਲਿਖਾ ਕੇ ਕੰਮ ਲੈ ਲਓ, ਸ਼ਬਦਾਵਲੀ ਵਧੀਆ ਵਧੀਆ ਕਿਵੇਂ ਘੜੀ ਦੀ ਹੈ ਉਹ ਕੰਮ ਲੈ ਲਓ। ਹਰ ਬੰਦਾ ਇੱਕ ਖਾਸ ਖੇਤਰ ਦੇ ਵਿੱਚ ਹੀ ਕੰਮ ਕਰ ਸਕਦਾ ਹੈ, ਜ਼ਰੂਰੀ ਨਹੀਂ ਹਰ ਬੰਦਾ ਤਲਵਾਰ ਚੱਕ ਕੇ ਤੁਰ ਪਏ, ਜ਼ਰੂਰੀ ਨਹੀਂ। ਹਰ ਇੱਕ ਬੰਦਾ ਤਲਵਾਰ ਨਹੀਂ ਚਲਾ ਸਕਦਾ, ਹਰ ਇੱਕ ਬੰਦਾ ਬੰਦੂਕ ਨਹੀਂ ਚਲਾ ਸਕਦਾ, ਹਰ ਇੱਕ ਬੰਦਾ ਪੜ੍ਹ ਨਹੀਂ ਸਕਦਾ, ਹਰ ਇੱਕ ਬੰਦਾ ਲਿਖ ਨਹੀਂ ਸਕਦਾ। ਮੈਂ ਕਿਹਾ ਬਾਬਾ ਜੀ, ਮੈਂ ਤੁਹਾਡੀ ਸਾਰੀ ਗੱਲ ਨੂੰ ਸਮਝਦਾ, ਮੈਂ ਤੁਹਾਡੇ ਬਿਨਾਂ ਕਹੇ ਹੀ ਸਾਰੀ ਗੱਲ ਨੂੰ ਸਮਝ ਗਿਆ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੈਂ ਮੋਟਰਸਾਈਕਲ ਤਾਂ ਚਲਾ ਨਹੀਂ ਸਕਦਾ, ਬੰਦੂਕ ਮੋਢੇ 'ਚ ਨਹੀਂ ਪਾ ਸਕਦਾ,
लेकिन मैं तो एक वायदा कर दूं, जो भी मैं तुहाडे बारे लिखांगा ना, तुहाडे बारे बोलांगा, मैं डर के नहीं बोलांगा। जो गल्लां तुसी मेरे सामने कर रहे हो, जो मैं गल्लां कर रहा हूं, तुहानूं सुन रहा, मैं यही गल्लां करांगा। किते भी जाके बोलां, किते भी खड़के बोलां। उन्होंने कहा हां बिल्कुल बिल्कुल, तू यही काम कर। असीं कोई तां ड्यूटी संभाल लईए, जरूरी नहीं कि सब ने गोली चलाउण दी ही ड्यूटी संभालनी है। जे असीं अपनियां लिखतां नाल संत जरनैल सिंह जी खालसा भिंडरांवालिया दा नां प्रचार सकदे हां, जे असीं अपनी अपनियां लिखतां नाल जो उन्होंने सिक्ख्या दित्ती उन्हूं प्रचार सकदे हाँ, यह भी तुहाडा काम है। ਇਹ ਵੀ ਤਾਂ ਕਿਸੇ ਨੇ ਕਰਨਾ ਹੀ ਹੈ ਨਾ ਕੰਮ। ਇੰਨੇ ਇੰਨੇ ਸੂਰਮੇ ਜਾਨਾਂ ਵਾਰ ਗਏ, ਆਪਰੇਸ਼ਨ ਬਲਿਊ ਸਟਾਰ 'ਚ ਵੀ ਇੰਨੇ ਸੂਰਮੇ ਜਾਨਾਂ ਵਾਰ ਗਏ, ਪਿੱਛੋਂ ਉਹਨਾਂ ਦਾ ਹਾਲ ਵੀ ਤਾਂ ਕਿਸੇ ਨੇ ਲਿਖਣਾ। ਜੇ ਤਾਂ ਹਾਲ ਉਹ ਸਹੀ ਸਹੀ ਲਿਖ ਗਏ, ਕਿਉਂ ਆਪਰੇਸ਼ਨ ਬਲਿਊ ਸਟਾਰ ਹੋਇਆ, ਕੀ ਲੋੜ ਪਈ ਸੀ ਉੱਥੇ ਇੰਨਾ ਵੱਡਾ ਮੋਰਚਾ ਲਾਉਣ ਦੀ, ਕਾਹਦੇ ਵਾਸਤੇ ਇੰਨੇ ਬੰਦੇ ਮਰਵਾਏ। ਜੇ ਤਾਂ ਤੁਸੀਂ ਇਹ ਸਹੀ ਸਹੀ ਰੂਪ 'ਚ ਦੱਸਤਾ, ਇਹਦਾ ਵਿਰੋਧੀ ਕੌਣ ਸੀ, ਇਹਦਾ ਹਮਾਇਤੀ ਕੌਣ ਸੀ, ਫਿਰ ਤਾਂ ਤੁਸੀਂ ਪਾਰਟ ਪਲੇ ਸਹੀ ਕਰ ਰਹੇ ਹੋ। ਜੇ ਤੁਸੀਂ ਲਿਖਣ ਵੇਲੇ ਵੀ ਦੇਖ ਗਏ ਵੀ ਇੱਧਰ ਅਕਾਲੀ ਬੈਠੇ ਨੇ, ਇੱਧਰ ਇੱਧਰ ਫਲਾਣੇ ਬੈਠੇ ਨੇ, ਇੱਧਰ ਕੱਲ੍ਹ ਨੂੰ MLA ਬਣ ਜੂਗਾ ਜਾਂ ਕੱਲ੍ਹ ਨੂੰ MP ਬਣ ਜੂਗਾ, ਕੀ ਲੋੜ ਹੈ ਬਾਹਲੀਆਂ ਗੱਲਾਂ ਜਿਹਾ ਕਰਨ ਦੀ, ਫਿਰ ਇਹ ਤੁਹਾਡਾ ਸਹੀ ਰੋਲ ਨਹੀਂ ਹੈ। ਮੈਂ ਜਦੋਂ ਵੀ ਸੰਤ ਜਰਨੈਲ ਸਿੰਘ ਜੀ ਬਾਰੇ ਬੋਲਦਾ, ਮੇਰੇ ਸਾਹਮਣੇ ਖੜ੍ਹੇ ਹੁੰਦੇ ਨੇ, ਸਮੇਂ ਦੇ ਅਨੁਸਾਰ ਕੋਸ਼ਿਸ਼ ਤਾਂ ਬੜੀ ਕਰੀ ਦੀ ਹੈ, ਥੋੜ੍ਹਾ ਜਿਹਾ ਸਮਝ ਸੋਚ ਕੇ ਬੋਲ ਲਿਆ ਜਾਵੇ, ਥੋੜ੍ਹੀ ਜਿਹੀ ਐਸੀ ਸ਼ਬਦਾਵਲੀ ਬੋਲ ਲਈ ਜਾਵੇ ਜਿਹੜੀ ਬਾਹਲੀ ਰੜਕੇ ਨਾ ਕਿਸੇ ਨੂੰ। ਪਰ ਸੱਜਣੋ, ਜਦ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਖੜ੍ਹ ਕੇ ਬੋਲਦੇ ਹੋ, ਜਦ ਤੁਸੀਂ ਉਸ ਨੇਤਾ ਸ਼ਹੀਦ ਬਾਰੇ ਬੋਲਦੇ ਹੋ ਜਿਹਨੇ ਤੁਹਾਡੇ ਨਾਲ ਗੱਲਾਂ ਕੀਤੀਆਂ ਨੇ, ਫਿਰ ਵੀ ਜੇ ਤੁਸੀਂ ਕੁਛ ਲੁਕੋਨੇ ਹੋ, ਫਿਰ ਤੁਹਾਡੀ ਆਤਮਾ ਤੁਹਾਨੂੰ ਲਾਣਤਾ ਪਾਏ। ਸਾਡੀ ਡਿਊਟੀ ਬਣਦੀ ਹੈ, ਅਸੀਂ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲਿਆਂ ਦੇ ਨਾਂ ਨੂੰ ਚਮਕਾਈਏ, ਉਹਨਾਂ ਦਾ ਪ੍ਰਚਾਰ ਕਰੀਏ, ਉਹਨਾਂ ਵਾਂਗੂ ਬਣ ਕੇ ਦਿਖਾਈਏ। ਦੰਦਵੀਂ ਟਕਸਾਲ ਦਾ ਆਪਣੇ ਆਪ ਦੇ ਵਿੱਚ ਬਹੁਤ ਥੋੜ੍ਹੇ ਬੰਦੇ, ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਕਰਨ ਲੱਗਿਆ ਅੱਗੇ ਹੁਣ, ਬਹੁਤ ਥੋੜ੍ਹੇ ਬੰਦਿਆਂ ਨੂੰ ਪਤਾ ਹੋਊਗਾ ਕਿ ਦਮਦਮੀ ਟਕਸਾਲ ਦਾ ਇਤਿਹਾਸਿਕ ਪਿਛੋਕੜ। ਅੱਛਾ, ਜਿਹੜਾ ਇਤਿਹਾਸਿਕ ਪਿਛੋਕੜ, ਅਮੀਰ ਪਿਛੋਕੜ ਦਮਦਮੀ ਟਕਸਾਲ ਦਾ ਹੈ। ਮੈਂ ਦਮਦਮੀ ਟਕਸਾਲ ਦਾ ਚਿਹਰਾ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਰੂਪ 'ਚ ਦੇਖਿਆ ਹੈ। ਅੱਜ ਮੈਂ ਦਮਦਮੀ ਟਕਸਾਲ ਦਾ ਚਿਹਰਾ ਸੰਤ ਬਾਬਾ ਹਰਨਾਮ ਸਿੰਘ ਜੀ ਦੇ ਰੂਪ 'ਚ ਦੇਖ ਰਿਹਾ। ਦਮਦਮੀ ਟਕਸਾਲ ਦਾ ਪਹਿਲਾ ਚਿਹਰਾ ਮੈਂ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲਿਆਂ ਦੇ ਰੂਪ 'ਚ ਦੇਖਿਆ ਸੀ। ਮੈਂ ਪੜ੍ਹਨ ਲਿਖਣ ਵਾਲਾ ਬੰਦਾ ਸੀ, ਇਤਿਹਾਸ ਦਾ ਮੈਂ ਪ੍ਰੋਫੈਸਰ ਹਾਂ, ਜੋ ਕੁਝ ਮੈਂ ਲਿਖਿਆ ਵਾਹਿਗੁਰੂ ਨੇ ਜੋ ਅਕਲ ਬਖਸ਼ੀ ਹੈ, ਥੋੜ੍ਹੀ ਬਖਸ਼ੀ ਹੈ, ਬਹੁਤੀ ਬਖਸ਼ੀ ਹੈ, ਉਹਦੇ ਅਨੁਸਾਰ ਮੈਂ ਲਿਖਦਾ ਠੀਕ ਸਮਝ ਕੇ। ਮੈਂ ਦੇਖਦਾ ਸੀ ਜਿਹੜੀ ਦਮਦਮੀ ਟਕਸਾਲ ਦੀਆਂ ਗੱਲਾਂ ਹੋ ਰਹੀਆਂ ਨੇ, ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ 14ਵੇਂ ਮੁਖੀ ਨੇ, ਸੰਤ ਬਾਬਾ ਹਰਨਾਮ ਸਿੰਘ ਜੀ 16ਵੇਂ ਮੁਖੀ ਨੇ, ਉਸ ਦਮਦਮੀ ਟਕਸਾਲ ਦੇ ਇਤਿਹਾਸ ਨੂੰ ਫਰੋਲ ਕੇ ਦੇਖਿਆ ਤਾਂ ਜਾਵੇ। ਕਿ ਇਤਿਹਾਸ ਸ਼ੁਰੂ ਹੁੰਦਾ ਕਿੱਥੋਂ ਹੈ, ਇਤਿਹਾਸ ਦੇ ਵਿੱਚ ਰੋਲ ਕੀ ਹੈ ਦਮਦਮੀ ਟਕਸਾਲ ਦਾ,
ਜਿਹੜਾ ਖੋਜੀ ਕਹਾਉਂਦਾ ਆਪਦੇ ਆਪ ਨੂੰ ਉਹਨੇ ਲਿਖਤਾਂ ਦੇ ਵਿੱਚੋਂ ਭਾਵੇਂ ਦੇਰ 'ਚ ਖੋਜੇ ਭਾਵੇਂ ਛੇਤੀ ਖੋਜ ਲਏ ਉਹਨੇ ਲਿਖਤਾਂ ਦੇ ਵਿੱਚੋਂ ਸਭ ਕੁਝ ਖੋਜ ਲੈਣਾ ਹੁੰਦਾ ਹੈ ਜੇ ਤੁਹਾਡੀ ਮਨੋਵਿਵਸਥਾ ਖੋਜੀ ਦੀ ਹੈ। ਮੈਂ ਲਿਖਤਾਂ ਪੜ੍ਹਦਾ ਗਿਆ ਫਰੋਲਦਾ ਰਿਹਾ। ਦਮਦਮੀ ਟਕਸਾਲ ਦਾ ਪਿਛੋਕੜ ਬਾਬਾ ਦੀਪ ਸਿੰਘ ਜੀ ਨਾਲ ਜਾ ਕੇ ਮਿਲਦਾ ਹੈ, ਬਾਬਾ ਦੀਪ ਸਿੰਘ ਜੀ ਨਾਲ। ਸੁਣਿਆ ਨਾ, ਤੁਸੀਂ ਸੁਣਿਆ ਵੀ ਹੋਊਗਾ, ਬਾਬਾ ਦੀਪ ਸਿੰਘ ਜੀ ਕੌਣ ਸਨ ਦੱਸੋ। ਦੇਖਿਓ ਕਮਾਲ ਦੀ ਗੱਲ ਹੈ, ਜਿਹੜੀ ਦਮਦਮੀ ਟਕਸਾਲ ਦੇ 14ਵੇਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਸਨ, ਉਸ ਦਮਦਮੀ ਟਕਸਾਲ ਦਾ ਇਤਿਹਾਸਿਕ ਪਿਛੋਕੜ ਬਾਬਾ ਦੀਪ ਸਿੰਘ ਜੀ ਨਾਲ, ਜਿਹੜੇ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵੀ ਸਨ, ਗੁਰੂ ਗੋਬਿੰਦ ਸਿੰਘ ਜੀ ਦੇ ਆਪਣੇ ਨਿਯੁਕਤ ਕੀਤੇ ਹੋਏ, ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਦੇ ਉਤਾਰੇ ਕਰਨ ਵਾਲੇ ਸਨ, ਜਿਨ੍ਹਾਂ ਨੂੰ ਹੁਕਮ ਗੁਰੂ ਗੋਬਿੰਦ ਸਿੰਘ ਜੀ ਦਾ ਹੋਇਆ ਸੀ। ਗੁਰਬਾਣੀ ਦੀ ਸਿੱਖਿਆ ਦੇਣ ਵਾਲੇ ਵੀ ਬਾਬਾ ਦੀਪ ਸਿੰਘ ਜੀ ਸਨ, ਕਿਉਂਕਿ ਗੁਰਬਾਣੀ ਦੀ ਸਿੱਖਿਆ ਦੇਣੀ ਬਹੁਤ ਜ਼ਰੂਰੀ ਸੀ, ਗੁਰਬਾਣੀ ਦਾ ਵਿਆਕਰਨ ਸਮਝਾਉਣਾ ਬਹੁਤ ਜ਼ਰੂਰੀ ਸੀ। ਜੇ ਸਾਨੂੰ ਵਿਆਕਰਨ ਨਹੀਂ ਆਏਗਾ, ਜੇ ਅਸੀਂ ਸਿੱਖਿਆ ਨਹੀਂ ਲਵਾਂਗੇ ਸ਼ਬਦ ਅਰਥਾਂ ਦੀ, ਸਾਨੂੰ ਗੁਰਬਾਣੀ ਦੇ ਸਹੀ ਉਚਾਰਨ ਵੀ ਨਹੀਂ ਆਏਗਾ, ਸਹੀ ਅਰਥਾਂ ਦੀ ਸਮਝ ਵੀ ਨਹੀਂ ਆਏ। ਉਹਨਾਂ ਦੇ ਜਿੰਨੇ ਵਿਦਿਆਰਥੀ ਸਨ ਗੁਰਬਾਣੀ 'ਚ ਪਰਪੱਕ, ਜਿੰਨੇ ਸੰਗੀ ਸਾਥੀ ਸਨ ਗੁਰਬਾਣੀ 'ਚ ਪਰਪੱਕ, ਗੁਰਬਾਣੀ ਦੀ ਪਰਪੱਕਤਾ ਮਨੁੱਖ ਨੂੰ ਹਰ ਖੇਤਰ ਵਿੱਚ ਪਰਪੱਕ ਬਣਾ ਦਿੰਦੀ ਹੈ। ਗੁਰਬਾਣੀ ਦੀ ਪਰਪੱਕਤਾ ਮਨੁੱਖ ਨੂੰ ਹਰ ਖੇਤਰ ਵਿੱਚ ਪਰਪੱਕ ਬਣਾ ਦਿੱਤੀ ਹੈ। ਗੁਰਬਾਣੀ ਦੀ ਸਿੱਖਿਆ ਕਰਨ ਦੇਣ ਵਾਲਾ, ਵਿਦਿਆਰਥੀਆਂ ਨੂੰ ਗੁਰਬਾਣੀ ਦਾ ਵਿਆਕਰਨ ਸਮਝਾਉਣ ਵਾਲਾ, ਤਖ਼ਤ ਸ੍ਰੀ ਦਮਦਮਾ ਸਾਹਿਬ ਦਾ ਦਸਮ ਪਾਤਸ਼ਾਹ ਦਾ ਆਪਣਾ ਨਿਯੁਕਤ ਕੀਤਾ ਹੋਇਆ ਜਥੇਦਾਰ, ਜਦੋਂ ਲੋੜ ਪਈ ਸ੍ਰੀ ਦਰਬਾਰ ਸਾਹਿਬ ਦੀ ਸੁਤੰਤਰਤਾ ਨੂੰ ਕਾਇਮ ਰੱਖਣਗੀ, ਉੱਥੋਂ ਆਪਣਾ ਸ਼ਹੀਦੀ ਜੱਥਾ ਲੈ ਕੇ ਤੁਰ ਪਿਆ, ਰਵਾਨਾ ਹੋ ਗਿਆ। ਓਕੇ ਭਾਈ, ਅੱਜ ਤੱਕ ਤਾਂ ਆਪਾਂ ਲਿਖਣ ਪੜ੍ਹਨ ਦਾ ਕੰਮ ਕਰਦੇ ਆਏ ਹਾਂ, ਗੁਰਬਾਣੀ ਦਾ ਪਾਠ ਵੀ ਕਰਦੇ ਆਏ ਹਾਂ, ਗੁਰਬਾਣੀ ਦੇ ਅਰਥ ਵੀ ਸਮਝਾਉਂਦੇ ਆਏ ਹਾਂ। ਅੱਜ ਲੋੜ ਹੈ ਪੰਥ ਨੂੰ, ਕਿਉਂਕਿ ਦਰਬਾਰ ਸਾਹਿਬ ਮੁਗਲਾਂ ਦੇ ਅਧੀਨ ਹੋ ਗਿਆ, ਚਲੋ ਸੁਤੰਤਰ ਕਰਵਾਈਏ। ਔਰ ਜੋ ਸ਼ਹਾਦਤ ਬਾਬਾ ਦੀਪ ਸਿੰਘ ਜੀ ਨੇ ਜੰਗ ਦੇ ਮੈਦਾਨ ਵਿੱਚ ਪਾਈ, ਗੁਰਬਾਣੀ ਦਾ ਗਿਆਤਾ ਵੀ ਸੀ ਉਹ, ਇੱਕ ਵਿਦਿਅਕ ਟਕਸਾਲ ਨੂੰ ਚਲਾਉਣ ਦਾ ਮੁਖੀ ਵੀ ਸੀ ਉਹ, ਲੇਕਿਨ ਉਹ ਜੰਗ ਦੇ ਮੈਦਾਨ ਵਿੱਚ ਸ਼ਹਾਦਤ ਪਾਉਣ ਵਾਲਾ ਇੱਕ ਮਹਾਨ ਸ਼ਹੀਦ ਵੀ ਸੀ। ਦਮਦਮੀ ਟਕਸਾਲ ਦਾ ਪਿਛੋਕੜ ਬਾਬਾ ਦੀਪ ਸਿੰਘ ਜੀ ਨਾਲ ਜਾ ਮਿਲਦਾ ਹੈ, ਕਿਆ ਬਾਤ ਹੈ, ਇੰਨਾ ਅਮੀਰ ਪਿਛੋਕੜ, ਇੱਕ ਜਥੇਬੰਦੀ ਦਾ ਇੰਨਾ ਅਮੀਰ ਪਿਛੋਕੜ। ਤੁਸੀਂ ਥੋੜ੍ਹਾ ਜਿਹਾ ਹੋਰ ਫਰੋਲੋਂਗੇ ਇਤਿਹਾਸ ਨੂੰ, ਕਿਰਪਾ ਕਰਕੇ ਜਦੋਂ ਤੁਹਾਡੇ ਕੋਲ ਵਿਹਲਾ ਟਾਈਮ ਹੁੰਦਾ, ਗੁਰਬਾਣੀ ਨੂੰ ਜਦੋਂ ਤੁਸੀਂ ਪਾਠ ਕਰਕੇ ਕੀਰਤਨ ਕਰਕੇ ਜਿਸ ਤਰ੍ਹਾਂ ਵੀ ਆਪਾਂ ਪਾਠ ਕਰ ਸਕਦੇ ਹਾਂ, ਕੋਈ ਵਿਹਲਾ ਟਾਈਮ ਮਿਲਦਾ ਹੈ ਜਾਂ ਤੁਹਾਨੂੰ ਵੈਸੇ ਵੀ ਵਿਹਲਾ ਟਾਈਮ ਮਿਲਦਾ, ਸਿੱਖ ਇਤਿਹਾਸ ਵੀ ਪੜ੍ਹਿਆ ਕਰੋ। ਸਿੱਖ ਇਤਿਹਾਸ ਨੂੰ ਵੀ ਸਿਰਫ ਕਹਾਣੀਆਂ ਵਾਂਗੂ ਦਿਲਚਸਪੀ ਵੀ ਕਿਸ ਤਰ੍ਹਾਂ ਦੀ ਕਹਾਣੀ ਹੈ, ਬੜੀ ਦਿਲਚਸਪ ਹੈ ਜਾਂ ਕਿਸ ਤਰ੍ਹਾਂ ਦੀ ਹੈ। ਕਈ ਤਾਂ ਲੋਕ ਕਹਿੰਦੇ ਨੇ ਵੀ ਇਤਿਹਾਸ ਹੁੰਦਾ ਹੀ ਖੁਸ਼ਕ ਹੈ, ਇੰਟਰਸਟ ਨਹੀਂ ਪੈਦਾ ਕਰਦਾ। ਨਹੀਂ ਨਹੀਂ, ਇਹ ਸਭ ਵਹਿਮ ਹੈ, ਕੋਈ ਵੀ ਲਿਖਤ ਖੁਸ਼ਕ ਨਹੀਂ ਹੁੰਦੀ। ਇਤਿਹਾਸ ਸਾਨੂੰ ਸਾਡੇ ਆਪਣੇ ਪਿਛੋਕੜ ਬਾਰੇ ਦੱਸਦਾ। ਜਦੋਂ ਇਤਿਹਾਸ ਨੂੰ ਜਾ ਕੇ ਤੁਸੀਂ ਹੁਣ ਬੜੇ ਵਿਹਲੇ ਟਾਈਮ 'ਤੇ ਪੜ੍ਹੋਗੇ, ਇਹ ਦੇਖਿਓ ਕਿਸ ਤਰੀਕੇ ਨਾਲ ਸਿੱਖ ਜਥੇਦਾਰਾਂ ਨੇ, ਖਾਲਸਾ ਪੰਥ ਨੇ ਇਤਿਹਾਸ ਦੇ ਵਿੱਚ ਆਪਣੀਆਂ ਡਿਊਟੀਆਂ ਵੰਡ ਕੇ ਦੁਸ਼ਮਣ ਨਾਲ ਲੋਹਾ ਲਿਆ, ਡਿਊਟੀਆਂ ਵੰਡ ਕੇ
सरदार कपूर सिंह नवाब कपूर सिंह ने शुरुआत विच जो बंदा सिंह बहादुर की शहादत तो कई साल पिछों जंगलों रेगिस्तानों के वापस आके फिर तो दोबारा अपने आप को रिवाइव किया, शुरुआत की दोबारा संघर्ष के पंज जत्थे बनाए नवाब कपूर सिंह ने। जो कहीं जाके तुम हम इतिहास पढ़ोगे ना, ये मेरी गलों याद रखियो, इन पंज जत्थियां दे विच एक जत्था बाबा दीप सिंह दा सी, चार जत्थे होर सन, बाकी चार जत्थे तो दूर दूर तक चले जाते सन, मुहिमां ते मारां मार दे दुश्मन नूं लुटदे मारदे, पर बाबा दीप सिंह दा जत्था दी ड्यूटी केवल ते केवल गुरद्वारा साहिबाना की सांभ संभाल करन दी, तख्त साहिबाना की सांभ संभाल करन दी ही हुंदी सी। तुसीं बाबा जी तख्त साहिबान की ही सेवा करनी है, क्योंकि असी तो दूर दूर तक मल्ला मारते चले जाने, असी गुरद्वारियां की सांभ संभाल नहीं कर सकते, तुहाडा ही एक जत्था है जिहड़ा तख्त साहिबान की सांभ संभाल भी कर सकता है, सेवा संभाल भी कर सकता है। सो बाबा दीप सिंह जी का शहीदी जत्था, शहीदी मिसल मुढ तो लैके अखीर तक तख्त साहिबाना की ते गुरद्वारा साहिबाना की सांभ संभाल करती आ रही सी। पंथ ने सरबत खालसा समागमां राही जिहड़े भी वह दिवाली और विसाखी के दिहाड़ियां ते श्री अकाल तख्त साहिब ते सरबत खालसा बुलाउंदे सी, उत्थे गुरमते करके फैसला करदे सी, उन्हां राही बाबा दीप सिंह जी दे शहीदी जत्थे नूं इह सेवा ही संभाल दित्ती सी पक्के तौर ते कि तुसीं तख्त साहिबाना दी ते गुरद्वारा साहिबाना दी सांभ संभाल करनी है, सेवा संभाल करनी। जो रसद बनी सी बाकी मिसलां अपने आप मुहैया कर दिया रहिंदियां सन। तुसी देखो अज दा 1925 दे एक्ट अनुसार श्रोमणी गुरुद्वारा प्रबंधक कमेटी बनी हुई है। मेरे मन विच ये एक गल चलदी सी, श्रोमणी गुरुद्वारा प्रबंधक कमेटी दा 1925 च बनी है, 1925 च एक्ट बनया है। श्रोमणी गुरुद्वारा प्रबंधक कमेटी तो पहला कहड़ी जथेबंदी सी जिहड़ी गुरुद्वारियां दा सांभ संभाल करदी सी, ते लड़ी बाबा दीप सिंह जी नाल जाके जुड़ी। मेरे कहण दा मतलब यह है कि दमदमी टकसाल दा जिहड़ा इतिहासिक पिछोकड़ है इतना अमीर है, इतना रिच है अपने आप दे विच कि यह मुढ तो ही तख्त साहिबाना की ते गुरद्वारा साहिबाना की सेवा संभाल करती आ रही है। किड्डा वड्डा पिछोकड़ है, किहो जिहा अमीर पिछोकड़ है, सानू माण करना चाहीदा है। संत बाबा हरनाम सिंह जी नू माण करना चाहीदा है। ये उस दमदमी टकसाल के मुखी ने जिहड़ी दमदमी टकसाल ने बाबा दीप सिंह जी तो लैके 1704-5-6 ईस्वी तो लैके लगातार मिसलां दे समें तक, महाराजा रणजीत सिंह दे समय तक भी गुरद्वारियां दी सांभ संभाल कीती है। इन्ना पिछोकड़ तां जी श्रोमणी गुरद्वारा प्रबंधक कमेटी दा होया नहीं। सो अज भी सानू ये जिम्मेवारी का एहसास करना चाहीदा है। एक गल होर कह के मैं बस फिर समाप्ति करांगा। दमदमी टकसाल खालसा पंथ दी इको एक विद्यक टकसाल है जिथे गुरबाणी की सिक्ख्या दिती जाती है, हर किस्म की सिक्ख्या। मैं ये एक गल होर ऐड करांगा कि दमदमी टकसाल नूं अपना जिहड़ा कार्ज खेत्र है इतना विशाल कर लेना चाहिए है, इतना ओपन कर लेना चाहिए है, विस्तार कर लेना चाहिए अपना। एक खालसा पंथ का विश्व विद्यालय इनू बन जाना चाहिए, विश्व विद्यालय यूनिवर्सिटी। बाकी यूनिवर्सिटियां सरकारी एक्टा के अधीन ने, सरकार के एक्टा के अधीन ने, जिस तरह की सरकार की पॉलिसी होंगी है वो अधीन होकर चल दिया ने, इनू किसी एक्ट के अधीन ना करो।
किसी कानून के अधीन ना करो, ये तुहाडा अपना ही कानून चले, तुहाडा अपना ही सिलेबस चले। इनू खालसा पंथ का विश्व विद्यालय बना के रखना चाहिदा है। जिहदा इन्ना रिच पिछोकड़ होवे, इन्ना अमीर पिछोकड़ होवे, उस टकसाल नू विश्व पद्धर ते लैके जाओ। असी नाल हां, तुहाडे सारा खालसा पंथ नाल है। एक सुझाव होर, अज सिख कौम दे विच ना फारसी जानदा कोई, ना अरबी जानदा, उर्दू भी नहीं जानदे। पुराने बजुर्ग उर्दू जानदे ने, माड़े मोटे वो सब खत्म हो रहे ने। साडा इतिहास फारसी लिखतां दे विच भी लिखिया होया है, उर्दू विच भी लिखिया होया है। साडे इतिहास नूं अंग्रेजी विच भी लिखिया गया, उहदे अंग्रेजां ने विगाड़ के लिखिया। साडी कौम दे विच ना कोई इंग्लिश दी मुहारता रखण वाला है जिहड़ा इंग्लिश दे विच गुरबाणी दी व्याख्या कर सके, ना फारसी दे विच कोई महारत रखदा है। मैं चाहुंदा हाँ बाबा जी, तुसी एक ऐसी प्लैनिंग बना लो, प्लस टू दे बच्चे जदों हर साल निकलते ने, प्लस टू दे बच्चे, प्लस टू तक तो सारी सांझी पढ़ाई है, प्लस टू दे जदों बच्चे पास करके निकलते ने, उन्हां विचों पंज पंज दा ग्रुप बना लो। एक पंज ग्रुप दे विद्यार्थियों नूं फारसी दे विच महार कराउण दी तुसी गल सोच लो कि इहनूं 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 पर्टिकुलरली स्पैशली फारसी की स्टडी करवानी है। भावें उन्हूं अलीगढ़ भेजो, भावें किसी होर यूनिवर्सिटी भेजो उत्थे स्टडी लैण वास्ते, भावें इत्थे ही प्रबंध करो। एक ग्रुप तुसी ऐसे पंज विद्यार्थियों का बना लो जिन्हां नूं तुसी इंग्लिश दे विच महार बनाउणा है। वह ऐसी महारत हासिल करके आ, इंग्लिश की पढ़ाई तो इत्थे ही बहुत है। मतलब प्लस टू तो बाद जब अगली एडमिशन करनी है बच्चों की, तो ऐसे कॉलेज भालो जिथे अंग्रेजी की ऑनर स्टडी की जाती है। प्रैप बी ए पार्ट वन तो लेके ही उस सबजैक्ट की स्टडी शुरू हो जाती है। हाँ फारसी दे स्टडी करवाने वाला मैनूं लगता भी इत्थे कोई कॉलेज होना नहीं, ये तुसीं अलीगढ़ भी भेजे जा सकते हैं जां किसी होर यूनिवर्सिटी विच ही भेजे जा सकते हैं। जे असीं इहो जिहे विद्यार्थी कढ़ीए, इहो जिहा विद्यार्थी तुहाडी टकसाल विचों ही निकल सकदा है, होर नहीं, होर किसी जथेबंदी चों नहीं। श्रोमणी कमेटी तां बेचारी राजनीति विच पई हुई है, वह कुछ नहीं कर, वह तां किताबां नहीं छाप सकती, छपिया हुई किताबों बारे बोल नहीं सकती कि असी लोग गलतियां कढ रहे हैं, उन्हां गलतियां का जवाब नहीं दे सकते। ये विद्यक टकसाल है, इनू विद्यक खेत्र दे विच विश्व पद्धर ते लै आओ। दमदमी टकसाल नू ये तुहाडी अचीवमेंट होएगी बाबा हरनाम सिंह जी, संत बाबा जरनैल सिंह जी की अचीवमेंट जंग दे मैदान दी सी, संत बाबा हरनाम सिंह जी की अचीवमेंट विद्या दे खेत्र विच, एजुकेशन दे खेत्र विच। फिर देखो चौंक मेहता विश्व दे विच किवें अपनी रोशनी बखेरदा है, चौंक मेहता, चौंक मेहता इस तरीके नाल सजाया जाना चाहिंदा है। इस तरीके नाल इहदी एक मॉडर्न टाउन ते एक आधुनिक टाउन दे तौर ते इहदी डिवेलपमेंट होनी चाहिंदी है कि इह पंजाब दा तां इह मतलब बहुत ही खूबसूरत ते प्लैंड सिटी बन ही जावे, इंडिया का भी बन जाए तो विश्व का भी बनना चाहिए है। साड़ी गुरु ग्रंथ साहिब अगे अरदास है कि वह चौक इस पवित्र जगह नूं होर अपनिया बख्शां दा अपनिया रहमतां दा इहनूं केंद्र बनावे। इत्थे इस स्थान नूं चार चन्न लगन, इहदी शान हर रोज़ वधे फुले, साड़ी यही कामना है। वाहिगुरू जी का खालसा, वाहिगुरू जी की फतेह। आप जी गुरसंगत जीओ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਪ੍ਰੋਫੈਸਰ ਸੁਖਦਿਆਲ ਸਿੰਘ ਜੀ, ਜੋ ਪੰਜਾਬੀ ਯੂਨੀਵਰਸਿਟੀ ਤੋਂ ਆਏ ਨੇ, ਉਹਨਾਂ ਪਾਸੋਂ ਵਿਦਵਤਾ ਭਰਪੂਰ ਵਿਚਾਰ ਚੁਣੇ ਨੇ। ਮੈਂ ਜੇਕਰ ਕਹਿ ਦੇਵਾਂ ਵੀ ਉਹ ਤਾਂ ਕੰਪੈਂਡੀਅਮ ਆਫ ਸਿੱਖਜ਼ਮ ਨੇ, ਉਹਨਾਂ ਕੋਲ ਡਿਟੇਲਡ ਬਰੀਕ ਖੋਜੀ ਭਰਪੂਰ ਵਿਦਵਤਾ ਹੈ। ਮੈਂ ਬੇਨਤੀ ਕਰਾਂਗਾ ਕਿ ਉਹ ਗੁਰੂ ਘਰ ਦਾ ਸਿਰਪਾ ਪ੍ਰਾਪਤ ਕਰਨ ਅਤੇ ਇਸੇ ਤਰ੍ਹਾਂ ਹੀ ਦਰਸ਼ਨ ਦਰਦਾਰ ਦਿੰਦੇ ਰਹਿਣ। ਬਾਬਾ ਸੱਜਣ ਸਿੰਘ ਜੀ ਗੁਰੂ ਕੀ ਬੇਰ ਜੀ ਨੇ ਇਹ ਬਖਸ਼ਿਸ਼ ਕੀਤੀ ਆ ਮਹਾਰਾਜ ਦੀ, ਇਹਨਾਂ ਦੇ ਘਰ ਫਿਰ ਧੰਨਵਾਦ। ਅਤੇ ਬਾਕੀ ਬਹੁਤ ਵਿਚਾਰ ਤਾਂ ਉਹਨਾਂ ਦੱਸਦੇ ਨੇ, ਅਤੇ ਬਾਕੀ ਵਿਚਾਰ ਮੈਂ ਅਰਦਾਸ ਤੋਂ ਬਾਅਦ ਸਮਾਂ ਲੈ ਕੇ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰੀ ਰਾਸ ਮਾਤ ਪਿਤਾ ਹਮ ਬਾਰਕ ਤੇ ਕੋਈ ਨਾ ਜਾਣ ਉੱਚੇ ਤੇ ਉੱਚਾ ਭਗਵੰਤ ਸਗਲ ਸਮਗਰੀ ਤੁਮਰੇ ਸੁਤਰ ਧਾਰ ਤੁਮਰੀ ਗਤ ਮਿਤ ਤੁਮਹੀ ਜਾਨੀ ਨਾਨਕ ਦਾਸ ਸਦਾ ਕੁਰਬਾ ਤੁਦ ਆਗੈ ਅਰਦਾਸ ਹਮਾਰੀ ਜੀਓ ਪਿੰਡ ਸਭ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾ ਉਹ ਨਾ ਜਾਣੈ ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਅਰਦਾਸ ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈ ਹੈ ਜਿਸ ਡਿੱਠੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰੀਐ ਘਰ ਨਾਉ ਨਿਦਾਵੈ ਧਾਏ ਸਭ ਥਾਈਂ ਹੋਏ ਸਹਾਇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਉਪਦੇਸ਼ ਜੀ ਕਾ ਧਿਆਨ ਧਰ ਕੇ ਬੋਲੋ ਜੀ ਆਪ ਜੀ ਦੇ ਸਾਜੇ ਨਿਵਾਜੇ ਪੰਜ ਪਿਆਰੇ ਚਾਰ ਸਾਹਿਬਜ਼ਾਦੇ 40 ਮੁਕਤਿਆਂ ਹੱਠੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਖ ਚਲਾਈ ਤੇਗ ਵਾਹੀ ਦੇਖ ਕੇ ਅਣਡ ਕੀਤਾ ਤਿਨ੍ਹਾਂ ਪਿਆਰਿਆਂ ਸੁਚਿਆਰਿਆਂ ਦੀ ਪਾਵਨ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮੇ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੁਹਾਈਆਂ ਚਰਖੜੀਆਂ 'ਤੇ ਚੜ੍ਹੇ ਤਾਂ ਨਾਰਿਆਂ ਨਾਲ ਚਰਵਾਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਆ ਰਿਹਾ ਤਿਨ੍ਹਾਂ ਸਿੱਖੀ ਸਿਆਸਾਂ ਸਵਾਸਾਂ ਸੰਗ ਨਿਭਾਹੀ ਤਿਨ੍ਹਾਂ ਪੁਰਾਤਨ ਅਤੇ ਵਰਤਮਾਨ ਸਮੇਂ ਦੇ ਸਮੂਹ ਸ਼ਹੀਦਾਂ ਦੀ ਪਾਵਨ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿੱਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਾਂ ਰਚਿਆ ਰਿਆਇਤ ਦੇਖ ਤੇ ਫਤਿਹ ਬਿਰਧ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਾਤੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਜੀ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਇ ਦਾ ਤਾਰ ਜੀਓ ਸਮੂਹ ਗੁਰਦੁਆਰਿਆਂ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੇ ਬਖਸ਼ੋ ਹੇ ਨਿਮਾਣਿਆਂ ਦੇ ਮਾਣ ਸਤਿਗੁਰੂ ਨਿਤਾਣਿਆਂ ਦੇ ਤਾਣ ਸਤਿਗੁਰੂ ਨਿਓਟਿਆਂ ਦੀ ਓਟ ਨਿਆਸਰਿਆਂ ਦੇ ਆਸਰੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀਓ ਮਹਾਰਾਜ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀ ਦੇ ਪਾਵਨ ਪਿੱਤਰ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੈ ਸਤਿਗੁਰੂ ਜੀ ਧੰਨ ਧੰਨ ਸਤਿਗੁਰੂ
साहिब श्री गुरु गोबिंद सिंह जी महाराज आप जी दे कर कमलों तो वरसाई दमदमी टकसाल के 14वें मुखी अमर शहीद संत ग्ञानी जरनैल सिंह जी खालसा भिंडरांवाले ते महापुरखों की अगवाई हेठ सचखंड श्री हरिमंदर साहिब श्री अकाल तख्त साहिब विखे समूह शहीदों की पावन पुत्र याद नूं मनाउंदिआं दमदमी टकसाल के मुख केंद्रीय स्थान गुरद्वारा गुरदर्शन प्रकाश महता विखे अज 5वें दिन दे शहीदी दीवान आप जी की पावन पुत्र हजूरी अंदर सजे हन। महाराज जीओ सजे हुए दीवाना विच आप जी की पावन बाणी के कीर्तन उपरंत महापुरखों वल्लों गुर इतिहास कथा विचार हुई है। उस तो उपरंत गुरमत विचार हुई हैं। सतगुरु सच्चे पातशाह जीओ गुरबाणी कथा कीर्तन करद्या गुरमत विचार करद्या हुई अनेक प्रकार दियाँ भुला आप जी ने कृपा करके बख्श देनी आगाह वास्ते समात बख्शिश करनी। सतगुरु जीओ गुरबाणी कथा कीर्तन का भाव दारियाँ संगतां दे हिरदिआं ते विसाओ संगतां दियाँ हाजरियाँ तलफल भेटावां अपने दर ते प्रवान कर लैणियाँ दरों करों गुरसिखी नामदान दियाँ दातां बख्शिश करके निहाल कृतार्थ करना आप जी ने दया करनी। रहिंदे शहीदी समागम भी अपनी दया दृष्टि अंदर आप निर्विघन संपूर्ण करवा लैणे महाराज दया करनी। दमदमी टकसाल जथेबंदी दी दमदमी टकसाल दे मुखी श्रीमान संत ग्ञानी हरनाम सिंह जी खालसा भिंडरांवालिआं दी चढ़दी कला करनी जथेबंदी वालों चल रही समुचियां सेवावां आप जी ने अपनी दया दृष्टि अंदर आप लै लैणियां। सतगुरु सच्चे पातशाह जी सजे हुए शहीदी दीवानां नूं मुख रखदे आ आप जी की पावन पित्र हजूरी अंदर पित्र कड़ाह प्रसादी देख सजा के हाजिर है। सतगुरु जी अज की देख की सेवा गुरमुख प्यारे भाई सरबजीत सिंह जी ढिल्लों भाई मनधीर सिंह जी ढिल्लों कनेडा निवासी भाई गुरविंदर सिंह जी न्यूजीलैंड निवासी भाई मेजर सिंह जी अमरीका निवासी भाई परविंदर सिंह जी अमरीका निवासी भाई जगदीश सिंह जी अमरीका निवासी भाई गुरकरण सिंह जी कनेडा निवासी भाई मास्टर जसवंत सिंह जी भाई प्रगट सिंह जी भाई सुचा सिंह जी भाई कश्मीर सिंह जी बीबी कुलवंत कौर बीबी सिमरन कौर भाई सुखविंदर सिंह भाई हरजिंदर सिंह भाई परमजीत सिंह भाई हीरा सिंह मनिहाला रागी बलदेव सिंह सरपंच सरदोस संतोख सिंह प्रिंसीपल बलजिंदर सिंह बाबा गुरदेव सिंह भाई सूबा सिंह भाई त्रिलोक सिंह बाठ भाई अमृतपाल सिंह भाई गुरमुख सिंह सरपंच बलजिंदर सिंह सुखराज सिंह भाई सुखविंदर सिंह बीबी एकरूप कौर भाई गुरकरण सिंह भाई भाई ग्रंथी सोहन सिंह जी बाबा बोर सिंह जी भाई हरजिंदर सिंह जी भाई रविंदर सिंह जी भाई मुख्तियार सिंह जी भाई तरसेम सिंह जी भाई विक्रमजीत सिंह जी जैलदार परिवार भाई कलव करनैल सिंह जी गुरफतेह सिंह जी जंगबाज सिंह जी भाई सुखवंत सिंह जी भाई तरसेम सिंह भाई गुरदयाल सिंह जी बीबी सुरजीत कौर भजंगी मदन सिंह भाई जसकीरत सिंह बीबी जसप्रीत कौर भाई जसवीर सिंह बाबा दीप सिंह सुखमनी सेवा सुसायटी भाई बचित्र सिंह बीबी पूरन कौर भाई अमरजीत भाई अमरजीत सिंह भाई रणजीत सिंह भाई सिंह टेलर शहीद भाई बचित्र सिंह मेहता भाई हरचंद सिंह भाई नरेंद्र सिंह बीबी जसवीर कौर भाई सतवंत सिंह भाई तलविंदर सिंह भाई बीबी बलविंदर कौर भाई जोबनप्रीत सिंह भाई अमरजीत सिंह भाई चमकौर सिंह भाई चैन सिंह साध संगत पिंड निका बोझा भचंगणा दलजीत कौर मास्टर गुरदीप सिंह बाबा सुविंदर सिंह जी टाली साहब वाले भाई अर्शदीप सिंह जी लुधियाने वाले बीबी रणवनीत कौर भाई मुख्तियार सिंह भाई हरपाल सिंह भाई बलदेव सिंह बाबा गुरभेद सिंह जी खजाले वाले भचंगी हर संजोग सिंह भाई दमनप्रीत सिंह भाई हरविंदर सिंह भाई मंगल सिंह भाई गुरनूर सिंह पत्रकार जगदीश सिंह जी बमराह बीबी लखविंदर कौर भाई संदीप सिंह भाई हरमिंदर सिंह भाई अमृतबीर सिंह भाई जुझार सिंह भाई रविंद्र सिंह भाई भाग सिंह स्वर्गवासी जथेदार कुलवंत सिंह ढोट भाई अमरबीर सिंह जी ढोट भाई जगप्रीत सिंह वलतना वालों हुई है। सतगुरु सेवा अपने दर ते प्रवान कर लैनी दरों करों गुरसिखी नाम दियां दातां बख्शिश करके निहाल कृतार्थ करना। सतगुरु जी देख तैयार करद्या हजूर गुरबाणी पढ़द्या हुई भुलों की आप जी ने कृपा करके माफ़ी बख्शिश करनी अगाह वास्ते समात बख्शिश करनी आप जी करो कृपा करी पाकसाल सोच पवित्रा हुण लाभ भोग हर राए आप जी का भोग लग्या प्रसाद संगत विच वरताउण दी आप आग्या बख्शिश करो जो जी छके सो आप जी का पवित्र नाम सतनाम श्री वाहिगुरु जपे आप जी करो कृपा पान पित्र हुक्मनामा बख्शिश करके निहाल कृतार्थ करो आप जी के हुक्म ते चलण की बल बुद्धि समर्था बख्शिश करो सही गुरमुख प्यारे मिलो जिन्ना मिले आप जी का पान पित्र नाम चित्या वै नानक नाम वाहिगुरु जी का खालसा वाहिगुरु जी की फतेह दोहरा आग्या भई अकाल की सब सिखन को हुक्म है गुरु मान्यो ग्रंथ गुरु ग्रंथ जी मान्यो जो प्रभु को मिल बोच है खोज शब्द में
राज करेगा खालसा, पार होए सब मिलेंगे भते शरण जो। वाहिगुरु नाम जहाज है चढ़े सुतरे पार, जो सरदा कर सेम दे गुर पार उतारण, जो सरदा कर सेम दे गुर पार उतारण। बोले सो निहाल, जिस हैं बाजी गुरमुख साजी, नाम बसे तिस अनहद बाजी, तिस ही सुख तिस ही ठुकराई।